ओके बच्चों, गुड मॉर्निंग. दिस इज अमृत पालकर वंस अगेन एंड दिस इज गोइंग टू बी द सेकंड लेक्चर ऑन लेक्सिकल रिसोर्सेज. ठीक है, लास्ट लेक्चर दे विच आपां पांच वर्ड्स सीखे सी, अज वाले लेक्चर च आपां अठ वर्ड्स नवे सीख रहे. ठीक है, ये वर्ड्स है जेडी, ये बहुत सिंपल वर्ड्स आ, बहुत कॉमन वर्ड्स आ, जेडे कि तुसी सारे दे सारे यूज कर सकते हो आपकी लिसनिंग सॉरी स्पीकिंग च भी ते राइटिंग च भी. आई होप कि तुसी पहला वाले भी सारे फॉलो किए सी एंड यू ऑल आर यूजिंग दीज वर्ड. ठीक है, सो पहला वर्ड हैगा जेड़ा, दैट इज गिव. गिव दा पंजाबी च मीनिंग की हुंदा कोई चीज देनी. ठीक है, एदा दो मीनिंग हुंदे आ, दो मीनिंग आपां लै सकदे आ. मुस्कान, यू कैन सिट हियर. ठीक है, दो मीनिंग लै सकदे आपां. पहला मीनिंग जिवें किसी नूं कोई चीज उधार देनी या फिर वैसे ही किसी नूं कोई चीज देनी. सो देओ वी यूज वर्ड गिव. तुसी सिंपल यही वर्ड ही यूज करते हो, बट इहदी जगह ते होर भी वर्ड्स आ जिहड़े तुसी यूज कर सकते हो. फॉर एग्जाम्पल कन्फर. ठीक है, टू कन्फर समथिंग, टू गिव समथिंग. ओके, सो देन और यू कैन से बेस्टो, और थर्ड इज रेंडर. So these are the three words which you can use instead of give. जदों भी पहला एक बारी आप दा राइटिंग च ही लिख लिया, फिर जदों प्रूफ रीड कीता, प्रूफ रीड करन दे टाइम ते उनू इरेज करके यू कैन डायरेक्टली यूज दीज थ्री फॉर्म्स, टू कन्फर समथिंग, टू बेस्टो समथिंग, टू रेंडर समथिंग. गॉट इट? समझ आ गया? नेक्स्ट वर्ड इज स्टार्ट. ਤੁਸੀਂ ਸਾਰੇ ਜਾਣੇ ਸਟਾਰਟ ਵਰਡ ਹੀ ਯੂਜ਼ ਕਰਦੇ ਹੋ. ਸੋ ਇਨਸਟੈਡ ਆਫ ਯੂਜ਼ਿੰਗ ਸਟਾਰਟ, ਸਟਾਰਟ ਦਾ ਪੰਜਾਬੀ ਚ ਮੀਨਿੰਗ ਕੀ ਹੁੰਦਾ? ਸ਼ੁਰੂ ਕਰਨਾ, ਸ਼ੁਰੂਆਤ. ਠੀਕ ਹੈ, ਬਟ ਆਪਾਂ ਇਹਦੀ ਜਗ੍ਹਾ ਤੇ ਹੋਰ ਸੋਹਣੇ ਵਰਡ, ਵਧੀਆ ਵਰਡ ਕਿਹੜੇ ਯੂਜ਼ ਕਰ ਸਕਦੇ ਹਾਂ? ਸਭ ਤੋਂ ਪਹਿਲਾ ਹੈਗਾ ਇਨੀਸ਼ੀਏਟ. ਦਿਸ ਇਜ਼ ਰੀਲੀ ਵੈਰੀ ਗੁੱਡ ਵਰਡ ਤੇ ਤੁਹਾਡੀਆਂ ਰੀਡਿੰਗ ਚ ਬਹੁਤ ਆਉਂਦਾ, ਇਨੀਸ਼ੀਏਟ ਕਰਨਾ, ਇਨੀਸ਼ੀਏਟ ਸਮਥਿੰਗ. ਠੀਕ ਹੈ, ਔਰ ਕਮੈਂਸ. ਨੈਕਸਟ ਇਜ਼ ਇੰਬਾਰਕ. ਇਹ ਥਰਡ ਤਿੰਨਾਂ ਦਾ ਮੀਨਿੰਗ ਕੀ, ਇਹਦੇ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਵਰਡ ਹੁੰਦੇ ਆ, ਬਟ ਇਹਨਾਂ ਤਿੰਨਾਂ ਦਾ ਮੀਨਿੰਗ ਕੀ ਆ? ਵੀ ਆਰ ਸਟਾਰਟਿੰਗ ਸਮਥਿੰਗ. ਸੋ ਕਦੇ ਵੀ ਸਟਾਰਟ ਵਰਡ ਯੂਜ ਕਰਦੇ ਹੋ ਰਾਈਟਿੰਗ ਦੇ ਵਿੱਚ, ਉਹਨੂੰ ਇਰੇਜ਼ ਕਰਕੇ ਉਹਦੀ ਜਗ੍ਹਾ ਤੇ ਕੀ ਲਿਖ ਦਿਓ? ਇਨੀਸ਼ੀਏਟ, ਕਮੈਂਸ ਜਾਂ ਇੰਬਾ. ਐਮ ਆਈ ਕਲੀਅਰ? ਪਤਾ ਚੱਲ ਗਿਆ ਸਭ ਨੂੰ? ਨੈਕਸਟ ਵਰਡ ਇਜ਼ ਫਰੀਡਮ. ਸੋ ਫਰੀਡਮ ਦਾ ਮੀਨਿੰਗ ਹੁੰਦਾ ਹੈ ਆਜ਼ਾਦੀ, ਬਟ ਇਟ ਡਜ਼ਨਟ ਮੀਨ ਕਿ ਇਹ ਜਿਵੇਂ ਆਪਾਂ ਕਹਿ ਦਈਏ ਵੀ ਹਾਂ 15 ਅਗਸਤ ਨੂੰ ਆਪਾਂ ਫਰੀਡਮ ਮਿਲੀ ਸੀ ਆਪਾਂ ਨੂੰ. ਸੋ ਇਟ ਇਜ ਦੈਟ ਇਜ ਵੀ ਆਰ ਯੂਜ਼ਿੰਗ ਦੈਟ ਐਜ਼ ਅ ਨਾਊਨ. ਫਰੀਡਮ ਦਾ ਮੀਨਿੰਗ ਕੀ ਹੈ ਕਿ ਤੁਸੀਂ ਫਰੀ ਹੋ, ਸਮਬਡੀ ਯੂ ਆਰ ਫਰੀ ਟੂ ਡੂ ਐਨੀਥਿੰਗ, ਯੂ ਹੈਵ ਫਰੀਡਮ. ਆਪਾਂ ਇਸ ਤਰੀਕੇ ਨਾਲ ਵੀ ਯੂਜ ਕਰਦੇ ਹਾਂ. ਸੋ ਫਰੀਡਮ ਦਾ ਮੀਨਿੰਗ ਕੀ ਹੈ ਕਿ ਤੁਹਾਡੇ ਕੋਲੇ ਯੂ ਆਰ ਫਰੀ ਟੂ ਡੂ ਐਨੀਥਿੰਗ. ਸੋ ਇਹਦੀ ਜਗ੍ਹਾ ਤੇ ਵੀ ਤੁਸੀਂ ਕਿਹੜੇ ਕਿਹੜੇ ਵਰਡ ਯੂਜ ਕਰ ਸਕਦੇ ਹੋ? ਜਿਵੇਂ ਤੁਹਾਡੇ ਕੋਲੇ ਕੀ ਹੁੰਦੀ ਆ? ਲਿਬਰਟੀ. ਤੁਸੀਂ ਕਿੱਥੇ ਯੂਜ ਕਰ ਸਕਦੇ ਹੋ? ਫੋਰ ਐਗਜ਼ਾਮਪਲ ਆਪਾਂ ਨੂੰ ਐਸੇ ਆਇਆ ਵੀ ਸਮ ਪੀਪਲ ਸੇ ਦੈਟ ਸਟੂਡੈਂਟ ਸ਼ੁੱਡ ਹੈਵ ਫਰੀਡਮ ਟੂ ਚੂਜ ਦੇਅਰ ਓਨ ਸਬਜੈਕਟਸ. ਠੀਕ ਹੈ, ਵੀ 10th ਤੋਂ ਬਾਅਦ ਤੁਹਾਡੇ ਕੋਲੇ ਫਰੀਡਮ ਹੋਣੀ ਚਾਹੀਦੀ, ਜਿਹਨੇ ਜਿਹੜਾ ਸਬਜੈਕਟ ਲੈਣਾ ਉਹ ਲੈ ਲੈਣ. ਵਾਈਲ ਅਦਰਸ ਥਿੰਕ ਦੈਟ ਇਟ ਸ਼ੁੱਡ ਬੀ ਐਲਡਰਸ ਡਿਊਟੀ ਟੂ ਟੈਲ ਦੈਮ ਵਿਚ ਸਬਜੈਕਟ ਇਜ਼ ਮੋਰ ਯੂਜ਼ਫੁਲ ਫੋਰ ਦੈਮ ਇਨ ਦਾ ਫਿਊਚਰ. ਡਿਸਕਸ ਬੋਥ ਯੂਜ਼ ਐਂਡ ਗਿਵ ਯੋਰ ਓਪੀਨੀਅਨ. ਸੋ ਉੱਥੇ ਹੁਣ ਉਹ ਜਦੋਂ ਫਰੀਡਮ ਵਰਡ ਆ ਗਿਆ, ਉੱਥੇ ਆਪਾਂ ਫਰੀਡਮ ਉਹਨਾਂ ਨੇ ਕੁਐਸਚਨ 'ਚ ਯੂਜ਼ ਕਰ ਲਿਆ, ਆਪਾਂ ਆਨਸਰਿੰਗ 'ਚ ਕੀ ਯੂਜ਼ ਕਰ ਸਕਦੇ ਹਾਂ? ਲਿਬਰਟੀ. ਦ ਸਟੂਡੈਂਟਸ ਮਸਟ ਹੈਵ ਲਿਬਰਟੀ ਟੂ ਚੂਜ਼ ਦੇਅਰ ਸਬਜੈਕਟਸ. ਜਾਂ ਫਿਰ ਇੱਕ ਕੁਐਸਚਨ ਸੀ ਆ ਵੀ ਬੱਚਿਆਂ ਨੂੰ ਖੁਦ ਦੇਖਣਾ ਚਾਹੀਦਾ ਵੀ ਉਹ ਕੀ ਵੀਅਰ ਕਰਨ ਅਕੋਰਡਿੰਗ ਟੂ ਫੈਸ਼ਨ, ਕਿ ਕਿਸੇ ਨੂੰ ਗਾਈਡ ਕਰਨਾ ਚਾਹੀਦਾ. ਉੱਥੇ ਵੀ ਆਪਾਂ ਕੀ ਕਹਿ ਸਕਦੇ? ਉਹਨਾਂ ਕੋਲ ਲਿਬਰਟੀ ਹੋਣੀ ਚਾਹੀਦੀ ਆ. ਇੱਕ ਕੁਐਸਚਨ ਸੀਗਾ ਫੂਡ ਦੇ ਉੱਤੇ ਵੀ ਫੂਡ ਆ ਜਿਹੜਾ ਬੱਚਿਆਂ ਨੂੰ ਦੱਸਿਆ ਜਾਣਾ ਚਾਹੀਦਾ ਵੀ ਤੁਸੀਂ ਕਿਹੜਾ ਫੂਡ ਖਾਓ ਜਾਂ ਕੀ ਕਰੋ, ਕਿ ਉਹਨਾਂ ਦੀ ਲਿਬਰਟੀ ਹੋਣੀ ਚਾਹੀਦੀ ਹੈ. ਸੋ ਦੇ ਵੀ ਕੈਨ ਯੂਜ਼ ਵਰਡ ਲਿਬਰਟੀ. ਸੋ ਦੇ ਮਸਟ ਬੀ ਹੈਵਿੰਗ ਫਰੀਡਮ. ਸੋ ਲਿਬਰਟੀ ਔਰ ਨੈਕਸਟ ਕੁਡ ਬੀ ਅਟੋਨਮੀ. ਦਿਸ ਇਜ਼ ਅ ਵੈਰੀ ਬਿਊਟੀਫੁਲ ਵਰਡ ਵੈਨ ਇਟ ਕਮਸ ਟੂ ਇੰਸਟੀਟਿਊਟਸ, ਔਰ ਦੈਨ ਦ ਲਾਸਟ ਵਰਡ ਇਜ਼ ਇੰਡੀਪੈਂਡੈਂਸ. ਸੋ ਆਟੋਨਮੀ ਦਾ ਮਤਲਬ ਕੀ ਹੁੰਦਾ? ਇਹ ਜ਼ਿਆਦਾਤਰ ਆਰਗੇਨਾਈਜੇਸ਼ਨਸ ਨਾਲ ਜਾਂਦਾ, ਜਿਵੇਂ ਆਟੋਨੋਮਸ. ਆਪਾਂ ਕਹਿ ਦਿੰਦੇ ਹਾਂ ਕਿ ਉਹ ਕਾਲਜ ਆਟੋਨੋਮਸ ਹੈ, ਮਤਲਬ ਉਹ ਕਿਸੇ ਨੂੰ ਵੀ ਅਨਸਰੇਬਲ ਨਹੀਂ, ਉਹ ਇੰਡੀਪੈਂਡੈਂਟ ਆ, ਉਹ ਆਪਦੇ ਪੇਪਰ ਜਦੋਂ ਮਰਜ਼ੀ ਕੰਡਕਟ ਕਰਨ, ਜਦੋਂ ਮਰਜ਼ੀ ਆਪਦੇ ਪ੍ਰੀ ਬੋਰਡ 'ਚ ਰੱਖਣ, ਵਟਸੋਐਵਰ. ਸੋ ਦਿਸ ਇਜ਼ ਆਟੋਨਮੀ ਗੋਜ਼ ਵਿਦ ਆਰਗੇਨਾਈਜੇਸ਼ਨਸ ਔਰ ਕੰਪਨੀਜ਼, ਜਿਹੜੀਆਂ ਕੰਪਨੀਜ਼ ਦਾ ਕਿਸੇ ਨਾਲ ਕੋਈ ਟਾਈ ਅਪ ਨਹੀਂ ਹੁੰਦਾ, ਦੇ ਆਰ ਫਰੀ ਟੂ ਟੇਕ ਦੇਅਰ ਡਿਸੀਜਨ. ਦੇਅਰ ਵੀ ਯੂਜ਼ ਵਰਡ
autonomy or OKD hunde ya autonomous hunde ya clear or we can use independence ya wo koi bhi person a koi bhi organization a wo independent a koi bhi decision lene waste so instead of using freedom we can use these three word autonomy nahi use kar sakde ha but thode kole wo level hona chahida wo practice honi chahidi you can also use autonomy got it नेक्स्ट वर्ड इज जेड़ा कि बहुत ही ज्यादा होना मैनी मैनी का मतलब की होता बहुत सारे कई ठीक है सो एदी जगह ते तुसी यूज करया करो माई राइड और अ होस्ट ऑफ यही कॉलोकेशन नहीं होंगी है सो इट इज लाइक अ वेरी गुड सिनोनिम वेरी गुड पैराफ्रेजिंग देन प्लेथोरा ऑफ और अबंडेंट कोई चीज बहुत ज्यादा होनी अबंडेंट और प्लेंटीफुल सो कोई चीज बहुत ज्यादा है मैनी या मैनी पीपल माई राइड ऑफ पीपल अ होस्ट ऑफ पीपल सो वी कैन यूज दीज वर्ड्स इंस्टेड ऑफ मैनी बहुत सारी जगह ये सारी वो वर्ड कुछ मैं चके आ कॉमन वर्ड्स चके आ जेडे तुसी रियली जे आप दे यूज कर दे हो व्हेन यू आर डूइंग योर राइटिंग्स और यू मे बी गोइंग फॉर योर स्पीकिंग सो दीज वर्ड्स आर गोइंग टू हेल्प यू अ लॉट गॉट इट नेक्स्ट वर्ड इज इम्पॉर्टेंट इम्पॉर्टेंट की जगह ते डायरेक्ट वर्ड इम्पॉर्टेंट की समथिंग वेरी जरूरी पंजाबी च ठीक है इंग्लिश च आप की कहते हैं इम्पॉर्टेंट है और वी कैन से इम्पेरेटिव This is really a very good word to use instead of important. Keda word hai? Imperative or significant or it could be paramount. So these are the three beautiful three high lex word which you can use instead of important in your writing as well as in your speaking. Clear? नेक्स्ट आ गया पुत्र नेक्स्ट वर्ड आ पुअर एक गल आप जो आइडियाज की डिस्कशन कर रहे सी क्लास दे विच ओदे विच भी आया सी पुअर ठीक है पुअर आप द पुअर पुअर की होंगी है गरीब ठीक है गरीब नूं आप पुअर कह देने बट पुअर की जगह ते आप केड़े वर्ड यूज कर सकते हैं द वेरी ब्यूटीफुल इज पॉवर्टी स्ट्राइकर इनू हमेशा यही पाना हाइफन के नाल पाना है ठीक है सो दैट्स वाई दिस इज ऑल्सो वन ऑफ द रीजन कि इनू बैंड नाइन वर्ड कहा जाता है पॉवर्टी स्ट्राइकर ठीक है द नेक्स्ट इज इम्परविश्ड सारे का मीनिंग सेम आ दैट इज ग्रीड दैन इकनोमिकली इकनोमिकली डिप्राइव्ड ਇਹਦੇ ਨਾਲ ਹੀ ਆਊਗਾ ਐਂਡ ਲਾਸਟ ਇਜ਼ ਡੈਸਟੀਟਿਊਟ ਦਿਸ ਇਜ਼ ਅਗੇਨ ਅ ਵੈਰੀ ਵੈਰੀ ਬਿਊਟੀਫੁਲ ਵਰਡ ਸੋ ਇਹ ਜਿਹੜੇ ਚਾਰ ਵਰਡ ਨੇ ਨਾ ਪੂਰ ਕਦੇ ਲਿਖਣਾ ਹੀ ਨਹੀਂ ਆਪਾਂ ਆਪਾਂ ਇਹਨਾਂ ਵਿੱਚੋਂ ਹੀ ਕੋਈ ਨਾ ਕੋਈ ਯੂਜ਼ ਕਰਨਾ ਹੈ ਪਹਿਲਾ ਹੈਗਾ ਪਾਵਰਟੀ ਸਟ੍ਰਾਈਕਨ ਸੈਕਿੰਡ ਇਮਪਰਵਿਸ਼ ਨੈਕਸਟ ਇਜ਼ ਇਕਨੋਮਿਕਲੀ ਡਿਪਰਾਈਵਡ ਤੇ ਲਾਸਟ ਇਜ਼ ਡੈਸਟੀਟਿਊਟ ਦੀਜ਼ ਆਰ ਦਾ ਫੋਰ ਵਰਡ ਸੋ ਇਹਨਾਂ ਨੂੰ ਯੂਜ਼ ਕਰੋ ਗਾਟ ਇਟ ਨੈਕਸਟ ਆ ਗਿਆ ਬੱਚੇ ਸੈਵਨਥ ਇਜ਼ यूजलैस आप कहना हो भी इस चीज की कोई इंपॉर्टेंस नहीं हैगी ठीक है ये वर्थ नहीं है वर्थलैस भी यूज कर सकते हैं वो बैटर वर्ड है वर्थलैस यूजलैस थोड़ा नेगेटिव इन नेचर है ठीक है नैक्सट वर्ड कुड बी फुटाइल ठीक है नैक्सट सिनोनिम है इधर किसी चीज की कोई यूज ना होना आप कह सकते कि ये चीज फुटाइल आ ओके एंड और यू कैन से दिस इज रियली इंपॉर्टेंट रिडंडेंट ए वर्ड थोड़ी रीडिंग बहुत आता है रिडंडेंट ठीक है सो मस्ट यूज दिस वर्ड रिडंडेंट सो रिडंडेंट जी कोई वैल्यू नहीं होंगी देयर वी यूज अ वर्ड रिडंडेंट उथे थोड़ा मीनिंग नहीं पता होंगे जो मीनिंग नहीं पता तो रीडिंग से आंसर गलत हो जाता सो रिडंडेंट का मीनिंग होंगे एनीथिंग विच इज यूजलैस ओके So last word is generous. This is again important. Generous.
ਜਨਰਲਸ ਦਾ ਮੀਨਿੰਗ ਹੁੰਦਾ ਹੈ ਖੁੱਲੇ ਦਿਲ ਵਾਲਾ ਕੋਈ ਬੰਦਾ ਹੋਵੇ ਬੜਾ ਓਪਨ ਬੜਾ ਹੈਲਪਿੰਗ ਜਨਰਲਸ ਸੋ ਜਨਰਲਸ ਹਮੇਸ਼ਾ ਪਰਸਨੈਲਿਟੀ ਨਾਲ ਜਾਂਦਾ ਹੁੰਦਾ ਜਾਂ ਕਰੈਕਟਰਿਸਟਿਕਸ ਨਾਲ ਜਾਂਦਾ ਹੁੰਦਾ ਜਦੋਂ ਵੀ ਤੁਸੀਂ ਸਪੀਕਿੰਗ ਦੇ ਵਿੱਚ ਤੁਹਾਨੂੰ ਕੁਛ ਵੀ ਆ ਗਿਆ ਦੈਟ ਟਾਕ ਅਬਾਊਟ ਅ ਪਰਸਨ ਯੂ ਐਡਮਾਇਰ ਔਰ ਵਨਸ ਹੋਏਵਰ ਠੀਕ ਹੈ ਕੁਛ ਵੀ ਆਵੇ ਉੱਥੇ ਆਪਾਂ ਉਹਦੀ ਕੁਆਲਿਟੀ ਦੱਸ ਸਕਦੇ ਦ ਪਰਸਨ ਇਜ਼ ਰੀਅਲੀ ਵੈਰੀ ਜਨਰਸ ਸੋ ਠੀਕ ਹੈ ਸੋ ਜਨਰਸ ਦੇ ਦੋ ਮੀਨਿੰਗ ਹੁੰਦੇ ਆ ਇੱਕ ਹੁੰਦਾ ਹੈ ਕੋਈ ਚੀਜ਼ ਬਹੁਤ ਓਪਨ ਆ ਖੁੱਲੇ ਦਿਲ ਵਾਲਾ ਬੰਦਾ ਹੈ ਉੱਥੇ ਆਪਾਂ ਯੂਜ਼ ਕਰ ਸਕਦੇ ਹਾਂ ਜਨਰਸ ਠੀਕ ਹੈ ਫੋਰ ਇਗਜ਼ਾਮਪਲ ਇਹਦੇ ਸਿਨੋਨਮਸ ਹੋ ਗਏ ਗਿਵਿੰਗ ਉਹ ਬਸ ਹਰ ਇੱਕ ਚੀਜ਼ ਸਾਰਿਆਂ ਨੂੰ ਡੋਨੇਟ ਕਰਦਾ ਵਟਸਐਵਰ ਦਾ ਪਰਸਨ ਹੈਜ਼ ਲਾਈਕ ਹੀ ਔਰ ਸ਼ੀ ਵਾਂਟਸ ਟੂ ਡੋਨੇਟ ਜਾਂ ਉਹ ਡੋਨੇਟ ਹੀ ਕਰ ਦਿੰਦਾ ਠੀਕ ਹੈ ਬਹੁਤ ਬਿਗ ਹਰਟ ਓਕੇ ਬਿਗ ਹਰਟ ਇਜ਼ ਆਲਸੋ ਇਟਸ ਅ ਸਿਨੋਨਮ ਬਿਗ ਹਰਟਿਡ ਜਾਂ ਆਪਾਂ ਕਹਿ ਲਈਏ ਸੈਲਫਲੈਸ ਸੋ ਜੈਨਰਸ ਓਕੇ ਸੋ ਆਪਾਂ ਟੋਟਲ 8 ਵਰਡਸ ਕੀਤੇ ਆ ਠੀਕ ਹੈ ਇਹਨਾਂ ਵਿੱਚ ਜਿਹੜਾ ਇਹ ਵਰਡ ਹੈ ਜੈਨਰਸ ਦਿਸ ਇਜ਼ ਮੇਨਲੀ ਯੂਜ਼ਫੁਲ ਵੈਨ ਇਟ ਕਮਸ ਟੂ ਸਪੀਕਿੰਗ ਆਪਾਂ ਰਾਈਟਿੰਗ ਚ ਵੀ ਕਰ ਸਕਦੇ ਆ ਇਫ ਯੂ ਆਰ ਗੁੱਡ ਰਾਈਟਰ ਯੂ ਆਰ ਸਕੋਰਿੰਗ ਗੁੱਡ ਯੂ ਕੈਨ ਯੂਜ਼ ਜੈਨਰਸ ਵਰਡ ਇਨ ਰਾਈਟਿੰਗ ਐਜ਼ ਵੈਲ ਕਿ ਬੱਚਿਆਂ ਚ ਜਨਰੋਸਿਟੀ ਹੋਣੀ ਚਾਹੀਦੀ ਹੈ ਪੇਰੈਂਟਸ ਸ਼ੁੱਡ ਨਾਟ ਓਨਲੀ ਟੀਚ ਦੈਮ ਹਾਊ ਟੂ ਬੀ ਅ ਗੁੱਡ ਮੈਂਬਰ ਆਫ ਸੋਸਾਇਟੀ ਬਟ ਆਲਸੋ ਦੇ ਮਸਟ ਟੀਚ ਦੈਮ ਦੈਟ ਹਾਊ ਟੂ ਬੀ ਜੈਨਰਸ ਮੈਂਬਰ ਆਫ ਦਾ ਸੋਸਾਇਟੀ ਗੋਟ ਇਟ ਸੋ ਇਹ ਸਾਰੇ ਜਿਹੜੇ 8 ਦੇ 8 ਵਰਡ ਆ ਪਲੀਜ਼ ਇਹਨਾਂ ਨੂੰ ਇੱਕ ਵਾਰੀ ਰਿਵਾਈਜ਼ ਕਰਿਓ ਜਿਹੜਾ ਇਹਨਾਂ ਨੂੰ ਮੀਨਿੰਗ ਦੱਸਣ ਦਾ ਤੁਹਾਨੂੰ ਮੈਂ ਤੁਹਾਨੂੰ ਕਿਉਂ ਮੀਨਿੰਗ ਦੱਸ ਰਹੀ ਹਾਂ ਤਾਂ ਕਿ ਤੁਸੀਂ ਸਹੀ ਜਗ੍ਹਾ ਤੇ ਵਰਡ ਯੂਜ਼ ਕਰੋ ਉਹਦੀ ਫਾਰਮ ਸਹੀ ਜਗ੍ਹਾ ਤੇ ਯੂਜ਼ ਕਰਨੀ ਬਹੁਤ ਇੰਪੋਰਟੈਂਟ ਗੋਟ ਇਟ ਐਨੀ ਡਾਊਟ ਕਿਸੇ ਨੇ ਕੁਝ ਪੁੱਛਣਾ ਓਕੇ ਥੈਂਕ ਯੂ